ਆਪਣੀ ਗੁਰਬਤ ਦਾ ਥਿਓ ਵੇਲੇ ਸਿਆਸੇ ਜਟਾ ਯਾਰ ਮਿਜ਼ਰਾ ਬੁੱਤੇ ਸ਼ਿਮਰੇ ਪੁੱਛਿਆ ਤੇ ਡਕਨ ਗਿਆ ਵੀ ਅੱਜ ਦਾ ਯਾਦ ਰੱਖ ਦੀ ਮਹਤਾਜ ਮੁਸ਼ਕਲਾ ਮਗਰੋਂ ਮੁੱਕੇ ਆਪਣੀ ਗੁਰਬਤ ਦਾ ਥਿਓ ਵੇਲੇ ਸਿਆਸ ਕੱਢਾਂ ਜਦਾ ਯਾਰ ਰਾਬ ਤੇ ਜ਼ਾਲਮ ਪੁੱਛਿਆ ਤੇ ਦਖਨ ਗਾਏ ਹਰ ਪੱਥਰ ਤੇ ਤੀਰ ਦਾ ਜ਼ਖਮੀ ਸਯਦ ਛੁੜਾ ਵਾਲਾ ਜੋ ਕੋਈ ਨਾ ਨੌ ਲੱਖ ਮਾਰਨ ਵਾਲਾ ਇੱਕ ਭੈਣ ਜੇ ਨਾ ਮਾਰੋ ਲਾਜ ਤੇ ਆਪੇ ਮਰਵੈ ਕਰਬਲ ਦੀ ਖਾਕ ਤੇ ਬਹਿ ਗਏ ਆਇਆ ਜੇ ਤੈਂ ਖੰਜਰ ਨਾ ਗਰਦਨ ਤੇ ਸ਼ਾਹ ਭੈਣ ਦੋ ਦੇ ਜਾ ਆਇਆ ਜੇ ਤੈਂ ਖੰਜਰ ਨਾ ਗਰਦਨ ਤੇ ਸ਼ਾਹ ਭੈਣ ਦੋ ਖੂਨ ਗਰੀਬ ਦਾ ਬੰਦ ਲਈ ਥੀ ਮੋਮਨਾ ਉਹਨੂੰ ਭੇਣ ਦਾ ਬੁਲਕਾ ਨੌ ਲੱਖ ਦੀਆਂ ਜਿਣਕਿਆ ਮੈਂ ਸਲਕ ਬਣਿਆ ਕਿਵੇਂ ਪੁੱਤਰ ਬਦੂ ਖੂਨ ਗਰੀਬ ਬੰਦ ਨਹੀਂ ਥੀ ਉਹਨੂੰ ਭੈਣ ਦਾ ਬੁਲ ਕਾਲੇ ਬੰਦ ਹੋਰੀ ਪੜਾ ਰੋਣੀ ਅੱਖੀ ਨਾਲ ਦੁਆ ਮੰਗ ਸ਼ਲ ਕੋਈ ਕਹਿੰਦਾ ਹੋਵੇ ਹੇ ਦਸੂਰ ਜਾ ਮੁਸ਼ਕਿਲ ਵਿੱਚ ਆਂਦੇ ਖੂਨ ਦੇ ਰਿਸ਼ਤੇ ਯਾਦ ਜਿੰਦੇ ਜੀਂਦੇ ਹੋ ਮੈਨੂੰ ਨਿਆਣ ਕਰੇ ਦਿਨ ਵਿੱਚ ਮੁਸ਼ਕਿਲ ਦੇ ਤੁਹਾਡੇ ਭਰਾ ਜੀ ਗੁੱਸੇ ਲਾਉਣ ਲੱਗ ਹੱਥ ਮਜ਼ਲੂਮ ਦੀਆਂ ਜ਼ੁਲਫਾਂ ਵਿੱਚ ਜਿਹੜਾ ਸ਼ਮਾਰ ਨਾ ਅਕਬਰ ਦਾ ਬਾਬਾ ਦਾ ਤੇਰੀ ਜੁਰਤ ਨਹੀਂ ਅੱਜ ਕੰਡ ਮਾਰੀ ਤੇ ਹੋਂਦੇ ਹੱਥ ਜੁਰਤ ਨਹੀਂ ਅੱਜ ਕੰਡ ਮਾਰੀ ਤੇ ਹੁੰਦੇ ਹੱਥ ਜ਼ੀਨ ਢੱਲੀ ਹੋਈ ਜ਼ਖਮਾਂ ਜ਼ਖਮ ਜ਼ਖਮ ਗਣੀਂਦੇ ਨਹੀਂ ਕੱਛੀ ਵਾਲਾ ਜ਼ਖਮ ਉਸ ਮਫਤੂਲ ਗਣੀਂਦੇ ਜਿਹਦਾ ਕਾਤਲ ਨੌ ਲੱਖ ਮਾਰਨ ਵਾਲੇ ਜਿਹਦੇ ਕੋਲ ਕੋਈ ਹਥਿਆਰ ਕੋਈ ਨਹੀਂ ਗਰਮ ਰੇਤ ਦੇ ਭੁੱਖ ਭਰ ਕੇ ਅਕਬਰ ਦੇ ਬਾਬੇ ਦੇ ਜ਼ਖਮਾਂ ਤੇ ਆਬਾਦ ਬਾਬਰ ਕਸਈ
ਭੈਣਾਂ ਦੇ ਖਾਮਨ ਦਰ ਤੇ ਆਖਣ ਇੱਥੇ ਬਜ਼ੁਰਗ ਵਾਣ ਪੁਰਜਾਨ ਸਈਆ ਰੋ ਰੋ ਕੇ ਖੜਾ ਦਾ ਮੈਂ ਕਰਨ ਸਲਾਮ ਅਖੀਰ ਮੈਂ ਹਰਮ ਤੇ ਭੈਣੀ ਧੀਆਂ ਇਹੋ ਦੱਸਣ ਆਇਆ ਮੈਂ ਕੋਈ ਨੀ ਬੋਲਣਾ ਕਿਉਂ ਜੋ ਮੌਤ ਦੇ ਜਿੱਦਾਂ ਫਿਰਾ ਗੱਲ ਕੀਤੀ ਭੈਣ ਦਾ ਵਹਿਣਾ ਕੋਈ ਭੈਣਾਂ ਦੇ ਫਿਰਾਵਾਂ ਤੋਂ ਪਰਦੇ ਹੁੰਦੇ ਆਖਰੀ ਸਲਾਮ ਜੋ ਕਰਨਾ ਹੈ ਭੈਣ ਕੋਈ ਗੱਲ ਕੀਤੀ ਹੈ ਕੋਈ ਨਾ ਬੇਬਿਆ ਜੇ ਤੂੰ ਕਰ ਵੀ ਸਲਾਮ ਅਖੀਰ ਦੇ ਮੱਡੀ ਅੰਬੜੀ ਦਾ ਸ਼ਰਮਾਇਆ ਮੈਂ ਜਾਣ ਦੀਆਂ ਜੈ ਗਰਦ ਕਿਨੂੰ ਹੈ ਵੀ ਵੇਸ ਫਕੀਰ ਛੋਟਾ ਮੈਂ ਜ਼ਖਮੀ ਪਿਓ ਨੂੰ ਆਪ ਸਦੀ ਵਜਾ ਕੇ ਖੜੀਆ ਦੀ ਅੰਦਰ ਲੰਘਿਆ ਦਵੀਰ ਅੰਦਰ ਲੰਘਿਆ ਅਕਬਰ ਦਾ ਬਾਬਾ ਤੂੰ ਤਾਂ ਮਰਨ ਦੀ ਗੱਲ ਕਰੇ ਨਾ ਤੇ ਸਾਬਰ ਪਿਓ ਦੀ ਧੀਆਂ ਆਖ ਮੈਂ ਰੋਸਾਂ ਵੀ ਨਹੀਂ ਕਰੋ ਸਵਾਲ ਹੁਸੈਨ ਜੋ ਖੇਮੇ ਆਏ ਕਿੱਥਾਂ ਬੈਠਾ ਹੁਸੈਨ ਉੱਥਾਂ ਬੈਠਾ ਜਿੱਥ ਸ਼ਾਮ ਦਾ ਆਰੀ ਬਚੜਾ ਸੁੱਤਾ ਪਿਆ ਬਚੜਾ ਕੋਠਾ ਸਜਾ ਦਿੱਤਾ ਬਾਬਾ ਬਹੁ ਜ਼ਖਮੀ ਅਕਲ ਮਾਰੀ ਆਦਮ ਬਾਕੇ ਦਿਮਾਗ ਜਲਦੀ ਕਰ ਮੇਰੇ ਅਲਮਾ ਲੱਚਾ ਚਨ ਸਾਡ ਮੇਰੇ ਅਕਬਰ ਨੂੰ ਸਾਡ ਮੇਰਾ ਬਾਬਾ ਕੱਲਾ ਵੱਡਾ ਮਰੀਂਦਾ ਛੁੜਾ ਵੜ ਹੁਸੈਨ ਲੱਗਾ ਕੁਛ ਦਿਨ ਤੇਰੇ ਫਿਰਾ ਅਸਕਰ ਹੁਣ ਦਫਨਾ ਕੇ ਵੱਲ ਅੱਜ ਬਾਬਾ ਅਜੀਬ ਜੰਗ ਵੱਡਾ ਕਰੇ ਨਾ ਛਿਆ ਮਹੀਨਾ ਦੇ ਲੜਦੇ ਵੱਡੇ ਤੇਰੇ ਵੀ ਸਾਲ ਦੇ ਜਵਾਨ ਇਜਾਜ਼ਤ ਹੁਸੈਨ ਦਾ ਬਚੜਾ ਤੈਨੂੰ ਪਹਿਲਾਂ ਹੀ ਆਖਿਆ ਚੋ ਮੜੀਆਂ ਭੈਣੀ ਦੇ ਕੱਚੇ ਸ਼ਾਮ ਜ਼ਖਮੀ ਹੁਸੈਨ ਸੱਚ ਪਗ ਲਾਈ ਬਿਮਾਰ ਬਚੜੇ ਦੇ ਸੱਚ ਰੱਖੀਏ ਕਰਬਲਾ ਦਾ ਗਰੀਬ ਰੋ ਕੇ ਬੈਠਾ ਦਾ ਬੁਨਿਆਦ ਮਦੀ ਜ਼ਿੰਦਗਾਨੀ ਦੀ ਤੇ ਸਕੀਨ ਹੁਸੈਨ ਦੇਹਾਂ ਦੀ ਤੇ ਕੋ ਵਲ ਵਲ ਪਾਰ ਤੜੇ ਦਹਾਈ ਨਾ ਉਜੜ ਗਈਆਂ ਅੱਬਾਸ ਦੀ ਭੈਣ ਦਾ
ستویں کنار دے اندروں مقصد کیا ہے جو اوکھا چڑھدا بہنا نہ دیکھے ستویں کنار دے اندروں اس وجہ توں دشمن کمینا تانا نہ دے وے جو گھوڑے تے چڑھاوان والا پے بسم اللہ میں آندا پیا اپنے مقصد والے پاسے بیرا اوکھیوں میں بہنا دے دل پچھاندے انی آئیے جی جے کل پاس پانی آدھے چڑا مڈا پتران دی موت مکا مڈا بھیلاوان دی موت مکا زین چا حسین اتھائیں بزرگ پڑھ دیاں چڑے آوکھا جو چڑا مڈا دیاں بھینا لچا سوکھا نو لکھ لہاں راج رونا حسین بی بی آدھے ہون کی رونا بچڑا یادن یادا میں اپنا حسین ودرونا بی بی آدھے کیڑا حسین ودرونا زخمی حسین بہن دا سار چمکے دا میں کو گھوڑا تے آپ چڑھائی بی بی تے کو اٹھتے گا انہیں بچے دھانے دا پھر میں کو گھوڑا تے آپ چڑھائی بی بی تے کو اٹھتے گا میری حسرت علی دا خونے تھوڑی جی جنگ تے دکھا حسین اللہ اس لیے آکھیاں جے میرا عباس دیتا ہے اس لیے میرے بچڑے میں پترا مویا جنگ کیویں کیش بی بی دی ایک جھلک باب علی علی دکھا شام علی انتنا کھن جو علی غریب بھرا دی بھائی مگر نہ بابا سونی جنگ ودا کریں دائی ابا میں اپیل کرے ساں اکبر دے زخمی باب دی سواری گھنو یہ موقع دی گواہ ادھر پوچھ دیا جد لتھا یو سے لکھیں نو یاد کریں بیٹھے رہا سو بھائی یاد حسین ماتا میں کریں دیا سو حسین دی شبیر راہ دے دے وائے بھائی گھنو بھائی مظلوم دی سواری کانتے دو کم دے دے فاتائیں بابے نے خون دا سر دکھائی ماں دے کھیر دی تصویر دکھائی ستارویں قدم تے سواری پتہ لگا میرے ذہن چ سوار رہ گئے حسین دے قدم چ آدھا اپنی مرضی نال لگتا یا میری غلطی حسین آدھا اپنی مرضی نال تن تیری غلطی نال میں ماں دا امر بن کے لہ بیٹھا کوشش کیتی اس حسین ادا کیا پیا کرنا تھا میں گوڈی لینا میں پاس لینا بیٹھے رہا سو بنا دا حسین بیٹھے رہا سو ماتا میں کرن دیا سو مولا فرمائے دین تون جو گوڈی لینا ہے پاس لینا میں کیا کرنا ہے اکبر دے زخمی باب دے زخمی پایا چون میں مولا دی سواری
ਅਸਾਂ ਕੋਈ ਚੱਲੇ ਨਾ ਜੋ ਹੈਮਾਨ ਦੀ ਤਾਜ਼ੀਮ ਕਰਨ ਨੇ ਸੋ ਫਾਇ ਵਟੀ ਕੀਤੀ ਕੀ ਕਿਹਾ ਮੇਰੇ ਪਾਸੇ ਮਜ਼ਲੂਮ ਮਦਦ ਤੂੰ ਜੋ ਗੋਡੀ ਪਾਸ ਲੈਣਾ ਮੈਂ ਕੀ ਕਰਾਂ ਮੇਰੇ ਲਪਾਸੇ ਦਿਖਾਏ ਅਕਬਰ ਦੇ ਜ਼ਖਮੀ ਬਾਬ ਦੀ ਜ਼ਖਮੀ ਸਵਾਰੀ ਸਵਾਰ ਦੇ ਜ਼ਖਮੀ ਕਦਮ ਚੁੰਮਕਿਆ ਦੇ ਮੈਡੀਸੀਨ ਤੇ ਕੁਖਲੂਨ ਆਇਆ ਜਨਾਨ ਕਸ਼ਾ ਵਾਨੀਆ ਕਿਸ਼ਾ ਹਸਨ ਦਿਓ ਕਬਰੂ ਤੇ ਸਵਾਰੀ ਗੱਲ ਕੀਤੀ ਅਕਬਰ ਦਾ ਬਾਬਾ ਦਾ ਮੈਂ ਲਹਿ ਬੈਠਾ ਮੇਰੀ ਮੁੱਕ ਗਈ ਹੈ ਤੂੰ ਵਾਲ ਮਨ ਗਾ
ماتم قبول فرما ماتم حسین یا